हेलो, सत श्री अकाल सारे दोस्तों नूं, और वेलकम है मेरे चैनल एक महीना च। थैंक यू मेरी वीडियो तुसी देख रहे हो, थैंक यू यार। तो दोस्तों यार, अज ना मैं ना बना रहा सी न्यूडल, मैं कहा चलो अपने फ्रेंड नाल ही शेयर करा। तो तुसी सोचते होंगे इन्हें च कि वड्डी गल है, न्यूडल तो हर कोई बना लैंदा, पर नहीं यार, मेरे वर्गे कई हैगे जो पहली बार जाते हैं बाहर, है ना, कंट्रियां च कम कर लाई, वो कल होंगे आ, तो उन्होंने न्यूडल खुश खाने दिल करता, न्यूडल बनाते पर नहीं बनाने आते, इसलिए वो उन्होंने तो बहुत वधिया, वो देख सकते मेरी वीडियो। चलो मैं तुम हूँ दसदा वा कि न्यूडल बनाने की समान चाहिए, ठीक है? तो चलो शुरू करते हैं, ठीक है फ्रेंड। तो दोस्तों तुसी देख रहे हो कि न्यूडल लिए समान, सब तो पहला तो देखो मैं ले 150 ग्राम फलियां, ये छोटे छोटे पीस कटते हैं, देखो तुसी इदा पीस कट लेने हैं, और 200 तो 250 ग्राम गाजर, ठीक है, इन्हें छोटे छोटे ना बरीक बरीक पीस कट देने हैं, जिन्हें तुम बरीक कट्टोगे ना उन्हें तुम्हें खाने भी मज़ा आऊगा, मोटे मोटे पीस नहीं कट्टने, फिर खाने भी मज़ा नहीं आता। और लसन आ, ठीक है फ्रेंड, लसन दिया जाने के 4-5 पीस ले लो बहुत आ, और एक तो 1.5 प्याज ला लेना, ठीक है, एक ही बहुत आ, एक ले लेना प्याज, और एक लैनी शिमला मिर्च नॉर्मल जिड्डी हों सहज हों, और 500 ग्राम न्यूट्रलिज़ा मैं ऑलरेडी इनू उबाल के रख लिया कि वीडियो लॉन्ग लंबी ना हो, ठीक है फ्रेंड। 500 ग्राम जो न्यूट्रल्स उबालना ना, एक गल ध्यान रखना, न्यूट्रल उबालना ना उनके पानी के तुसी अपने ऑयल थोड़ा जहा ऑयल और थोड़ा जहा नमक जरूर पाना वा, ठीक है, तो और तुसी देख रहे हो जीरा, ठीक है, मैं तुम दसूंगा जीरा किन्ना पाना बाद चो, और ये आ मिर्च, रेड मिर्च, और हल्दी, और हैगा मसाला, ठीक है, ये मैं तुम्हें जो बनाऊंगा दसो किन्ना को पाना वा, ठीक है फ्रेंड। तो चलो चलते हैं किसी नाल। तो दोस्तों हम मैं कढ़ाई विच ऑयल पा रहा हूँ, ऑयल भी अपने हिसाब ना पालना, ठीक है, कई तो होंगे आ कि ऑयल बहुत घट पसंद करते हैं तो कोई ज़्यादा, ठीक है, अपने हिसाब ना पालना, ठीक है, ऑयल तो थोड़ा जहा इन्हों ऑयल थोड़ा ही गर्म हो लेना, ठीक है, उस बाद आप पावे लसन, ठीक है फ्रेंड, देख रहे हो हूँ मैं लसन पा देता, इस हल्का हल्का आप हलाई जाना, ठीक है फ्रेंड। दोस्तों प्याज ब्राउन हो गया, हूँ ये आप जीरा पा देना, अद्धा स्पून पाना, ज़्यादा नहीं पाना, ठीक है, अद्धा स्पून पा दो और उन्हें मिक्स कर देना, ठीक है। मिक्स हो गया, इस बाद आप जो गाजर सी कट्टिया हुई वो गाजर हूँ आप फ्राई कर देंगे, ठीक है फ्रेंड। देखो यार इनू आप इस तरह मिक्स कर देना, ठीक है, तो हम दोस्तों ये ना गाजर थोड़ी गई हूँ पक है ना, तो थोड़ी गाजर गई पक, हूँ इन आप मिक्स करते हैं फड़िया, ठीक है जी, देख रहे हो तुम फलियां भी आप इस तरह के नाल चंगी तरह मिक्स कर देना, ठीक है। आप न्यूडल विच जिन्ने वेजिटेबल पा इन आप मटर भी पा सकते हैं, ठीक है, कदे भी भुल के ना इन बंद गोभी ना पाओ, जो बंद गोभी पावे ना मान लो अपन फ्रिज में एक दिन स्टोर किया, अगले दिन वो बंद गोभी की ना स्मैल जी आना, फिर मज़ा नहीं आता खाने का, तो उन्होंने कदे भी ना पाओ। तो एक गल का ध्यान रखना, ये हूँ आप गाजर वा जो भी है वैजीटेबल आप फ्राई कर रहे हैं ना, इनू ज़्यादा नहीं फ्राई करना गा,
ਕਿ ਥੋੜ੍ਹਾ ਹਲਕਾ ਹਲਕਾ ਜਿਹਾ ਨਾ ਉਹਨੂੰ ਕੱਚਾ ਰੱਖਣਾ ਵਾ ਕਿ ਆਪਾਂ ਨੂੰ ਖਾਣ ਵਿੱਚ ਵੀ ਵਧੀਆ ਮਜ਼ਾ ਆਵੇ, ਥੋੜ੍ਹੇ ਥੋੜ੍ਹੇ ਕੱਚੇ ਕੱਚੇ ਜਿਹਾ ਨਾ ਮਜ਼ਾ ਆਉਂਦਾ ਖਾਣ 'ਚ ਵੀ, ਟੇਸਟ ਵਧੀਆ ਲੱਗਦਾ ਵਾ। ਫਰੈਂਡ 5 ਤੋਂ 7 ਮਿੰਟ ਹੋ ਗਏ ਆ ਇਹਨੂੰ ਫਰਾਈ ਹੁੰਦੇ ਨੂੰ ਪੱਕਦੇ ਹੋ। ਹੁਣ ਆਪਾਂ ਇਹਦੇ 'ਚ ਐਡ ਕਰਨੀ ਆ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਆਪਾਂ ਐਡ ਕਰ ਦਿੱਤੀ ਹੈ, ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਸਾਰੇ ਵਿੱਚ। ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਠੀਕ ਹੈ ਫਰੈਂਡ। ਸ਼ੁਰੂ ਤੋਂ ਮੈਂ ਤੁਹਾਨੂੰ ਜੋ ਵੀ ਦਿਖਾਇਆ ਵਾ ਸਮਾਨ ਜੋ ਵੀ ਇਹਦੇ 'ਚ ਪੈਣਾ ਵਾ, ਉਹਦੇ 'ਚ ਮੈਂ ਐਡ ਨਹੀਂ ਕੀਤਾ ਸੀਗਾ ਬਟਰ, ਠੀਕ ਆ, ਉਹ ਤੁਹਾਨੂੰ ਦੱਸੂੰਗਾ ਲਾਸਟ ਵਿੱਚ। ਹੁਣ ਲਾਸਟ ਵਿੱਚ ਪਾਉਣਾ ਆਪਾਂ ਬਟਰ, ਠੀਕ ਆ। ਔਰ ਮੈਂ ਨਮਕ ਵੀ ਐਡ ਨਹੀਂ ਕੀਤਾ ਸੀ, ਉਹਨੂੰ ਵੀ ਭੁੱਲ ਗਿਆ, ਗਲਤੀ ਹੋ ਗਈ। ਚਲੋ ਇਹਨੂੰ ਫਰੈਂਡ ਆਪਾਂ ਇੱਦਾਂ ਹੀ ਇਹਨੂੰ ਪੱਕ ਲੈਣ ਦਿੰਦੇ ਨੇ, ਠੀਕ ਆ, 5 ਕੁ ਮਿੰਟ ਇੱਦਾਂ ਇਹਨੂੰ ਪੱਕ ਲੈਂਦੇ ਹਾਂ, ਤਦ ਤੱਕ ਆਪਾਂ ਨੂੰ ਧੱਕ ਦਿੰਦੇ ਹਾਂ, ਠੀਕ ਆ। ਓਕੇ ਫਰੈਂਡ ਦੇਖੋ ਇਹ ਹੁਣ ਲੂਣ ਮਿਰਚ ਮਸਾਲਾ ਪਾਉਣ ਲਈ ਬਿਲਕੁਲ ਰੈਡੀ ਹੋ ਚੁੱਕਾ ਵਾ, ਠੀਕ ਆ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਦੇਖ ਰਹੇ ਹੋ ਅੱਧੇ ਅੱਧਾ ਚਮਚ ਸਪੂਨ ਰੈਡ ਮਿਰਚ, ਓਕੇ। ਔਰ ਹਲਦੀ ਨਾ ਬਿਲਕੁਲ ਥੋੜ੍ਹੀ ਜਿਹੀ ਪਾਉਣੀ ਹੈ ਹਲਦੀ, ਕਿਉਂਕਿ ਜੇ ਜ਼ਿਆਦਾ ਪਾਵਾਂਗੇ ਨਾ ਫਿਰ ਉਹ ਸਬਜ਼ੀ ਟੈਪਿੰਗ ਜੀ ਬਣ ਜਾਂਦੀ ਆ। ਮੈਂ ਤਾਂ ਕਹਿੰਦਾ ਹਲਦੀ ਪਾਉਣੀ ਨਹੀਂ ਚਾਹੀਦੀ, ਨਾ ਪਾਓ ਫਿਰ ਵੀ ਸਰ ਜੂਗਾ, ਠੀਕ ਆ। ਔਰ ਉਸ ਤੋਂ ਬਾਅਦ ਆਪਾਂ ਪਾਵਾਂਗੇ ਮਸਾਲਾ, ਅੱਧਾ ਚਮਚਾ ਮਸਾਲਾ, ਔਰ ਅੱਧਾ ਚਮਚਾ ਨਮਕ ਦਾ, ਠੀਕ ਆ, ਕਿਉਂਕਿ ਨਮਕ ਤਾਂ ਆਪਾਂ ਆਲਰੇਡੀ ਆਪਾਂ ਉਹਦੇ ਵਿੱਚ ਵੀ ਪਾਇਆ ਸੀ ਜਦੋਂ ਆਪਾਂ ਉਹਨੂੰ ਆਇਲ ਕੀ ਨਾ ਆਪਣੇ ਨਿਊਟਰ ਨੂੰ ਉਬਾਲਿਆ ਸੀ, ਠੀਕ ਆ, ਕਿਉਂਕਿ ਲਾਈਟ ਇਹਦੇ ਵਿੱਚ ਮਸਾਲੇ ਥੋੜ੍ਹੇ ਪਾਓ ਤਾਂ ਬਹੁਤ ਟੇਸਟੀ ਬਣੇਗਾ, ਕਿਉਂਕਿ ਲਾਈਟ ਲਾਈਟ ਸਪਾਈਸੀ ਹੋਵੇ ਨਾ। ਇੱਕ ਨਾ ਕੜਾਹੀ ਵੀ ਨਹੀਂ ਬਹੁਤ ਹਿਲਦੀ, ਹਿਲਣੀ ਨਹੀਂ ਚਾਹੀਦੀ, ਪਤਾ ਕਿਉਂ ਕੀ ਗੱਲ, ਇੱਕ ਹੈਂਡ ਹੱਥ ਵਿੱਚ ਮੇਰੇ ਹੈਗਾ ਫੋਨ ਆ ਔਰ ਇੱਕ ਹੱਥ ਨਾਲ ਮੈਂ ਕੁਕਿੰਗ ਕਰਦਾ ਪਿਆ ਨਾ। ਦੇਖੋ ਹੁਣ ਆਪਣੇ ਮਸਾਲਾ ਇੱਕਦਮ ਮਿਕਸ ਹੋ ਚੁੱਕਾ ਵਾ, ਤੁਸੀਂ ਦੇਖ ਰਹੇ ਹੋ। ਮੈਂ ਕਹਿੰਦਾ ਜੇ ਖਾਓਗੇ ਨਾ ਤੁਸੀਂ ਸਵਾਦ ਹੀ ਆਏ ਹਾਂ। ਹੁਣ ਇਹਦੇ ਵਿੱਚ ਆਪਾਂ ਕਰਦੇ ਹਾਂ ਨਿਊਡਲ ਐਡ, ਓਕੇ ਫਰੈਂਡ। ਇਹਨੂੰ ਚੰਗੀ ਤਰ੍ਹਾਂ ਨਾ ਮਿਕਸ ਕਰ ਦੇਣਾ, ਹਿਲਾ ਦੇਣਾ, ਠੀਕ ਆ। ਇਹਨੂੰ ਉੱਪਰ ਥੱਲੇ ਕਰ ਦੇਣਾ ਤਾਂ ਕਿ ਜੋ ਵੀ ਵੈਜੀਟੇਬਲ ਆ ਨਿਊਟਰਲ ਦਾ ਉਹ ਨਾ ਮਿਕਸ ਹੋ ਜਾਵੇ। ਇਹਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਵਾ, ਠੀਕ ਆ। ਔਰ ਇਹਦੇ ਵਿੱਚ ਆਹ ਦੇਖ ਰਹੇ ਹੋ ਤੁਸੀਂ ਇਹਦੇ ਵਿੱਚ, ਹਾਂ ਮੱਖਣ ਨੂੰ ਪਾਉਣਾ ਜ਼ਰੂਰ ਪਾਇਓ ਮੱਖਣ, ਇਹਨੂੰ ਭੁੱਲਿਓ ਨਾ। ਜੇ ਮੱਖਣ ਪਾਓਗੇ ਨਾ ਤੁਸੀਂ ਖਾ ਕੇ ਦੇਖਿਓ ਜੀ, ਤੁਸੀਂ ਕਹਿੰਦਾ ਕਿਆ ਬਾਤ ਆ, ਬਹੁਤ ਸਵਾਦ ਪਾਉਂਦਾ ਯਾਰ, ਮੱਖਣ ਦਾ ਵੀ ਵੱਖਰਾ ਜਿਹਾ ਨਾ ਸਵਾਦ ਆਉਂਦਾ ਉਹ ਪਾਉਣ ਦਾ ਵਿੱਚ ਖਾਣ ਦਾ। ਹੁਣ ਦੇਖੋ ਆਪਾਂ ਨੂੰ ਮੱਖਣ ਵਿੱਚ ਐਡ ਕਰ ਦਿੱਤਾ, ਠੀਕ ਆ। ਮੱਖਣ ਐਡ ਹੋ ਗਿਆ, ਇਹਨੂੰ ਹਿਲਾ ਦਿੰਦੇ ਹਾਂ ਆਪਾਂ, ਮਿਕਸ ਕਰ ਦਿੰਦੇ, ਠੀਕ ਆ। ਲੋ ਫਰੈਂਡ ਨਿਊਡਲਸ ਬਣ ਕੇ ਆਏ, ਬਿਲਕੁਲ ਰੈਡੀ ਹੋ ਗਏ ਆ, ਤਿਆਰ ਹੋ ਗਏ ਆ, ਅਤੇ ਆ ਜਾਓ ਖਾਣ ਲਈ, ਆ ਜਾਓ।
ਔਰ ਤੁਸੀਂ ਮੈਨੂੰ ਕਮੈਂਟ ਵਿੱਚ ਓਕੇ ਪਲੀਜ਼ ਪਲੀਜ਼ ਜ਼ਰੂਰ ਦੱਸਣਾ ਕਿ ਮੇਰੀ ਕੁਕਿੰਗ ਕਿੱਦਾਂ ਦੀ ਲੱਗੀ, ਕਿੱਦਾਂ ਦੇ ਲੱਗੇ ਨਿਊਡਲਸ। ਓਕੇ ਫਰੈਂਡ, ਅਤੇ ਮੈਂ ਤੁਹਾਨੂੰ ਹੁਣ ਪਲੇਟ ਵਿੱਚ ਪਾ ਲਵਾਂ, ਠੀਕ ਹੈ, ਪਾ ਕੇ ਦਿਖਾਉਂਦਾ। ਤੋ ਲਓ ਜੀ ਫਰੈਂਡ, ਨਿਊਡਲ ਬਣ ਕੇ ਬਿਲਕੁਲ ਰੈਡੀ ਹੋ ਚੁੱਕੇ ਨੇ, ਅਤੇ ਹੋਰ ਇਸ ਨੂੰ ਮੈਂ ਲੱਗਾ ਖਾਣ। ਅਤੇ ਕਿੱਦਾਂ ਦੀ ਲੱਗੀ ਮੇਰੀ ਕੁਕਿੰਗ ਔਰ ਕਿੱਦਾਂ ਦੇ ਲੱਗੇ ਮੇਰੇ ਨਿਊਡਲਸ, ਠੀਕ ਆ, ਪਲੀਜ਼ ਕਮੈਂਟ ਵਿੱਚ ਜ਼ਰੂਰ ਦੱਸਣਾ। ਜੇ ਮੇਰੇ ਤੋਂ ਕੋਈ ਗਲਤੀ ਹੋਈ ਅੱਗੇ ਬਣਾਉਣ ਗਿਆ ਤਾਂ ਮੈਨੂੰ ਜ਼ਰੂਰ ਦੱਸਣਾ ਕਮੈਂਟ ਵਿੱਚ, ਠੀਕ ਆ। ਸੋਰੀ, ਮੈਂ ਵਾਰ ਵਾਰ ਕਹਿ ਰਿਹਾ ਮੈਂ ਇਸ ਚੀਜ਼ ਨੂੰ, ਅਤੇ ਥੈਂਕ ਯੂ ਮੇਰੀ ਵੀਡੀਓ ਦੇਖਣ ਲਈ। ਬਾਏ।